ਸਬਰ ਕਰ। ਚੱਲ ਬਾਬੂ ਭਾਈ ਦਾਣਿਆਂ ਦੀ ਵੀਡੀਓ ਆਉਣੀ ਚਾਹੀਦੀ ਹੈ ਆ ਜਿਹੜੇ ਲਾਲ ਲਾਲ ਨੇ। ਇਹ ਦੇਖੋ ਜੀ ਇੱਧਰ ਜ਼ਰਾ ਮੇਰੇ ਵੱਲ। ਸ਼ਾਨੀ ਭਾਈ ਤੁਹਾਨੂੰ ਕਿਹਾ ਸੀ ਨਾ ਕਿ ਤੁਸੀਂ ਇੰਜ ਤਸਵੀਰਾਂ ਬਣਾ ਕੇ ਸੈਂਡ ਕਰਿਆ ਕਰੋ ਤੇ ਵੀਡੀਓ। ਖਾਲੀ ਮੱਛੀ ਦੀ ਨਹੀਂ ਨਾਲ ਆਪਣੇ ਮੂੰਹ ਵੀ ਆਣਾ ਚਾਹੀਦਾ, ਪਤਾ ਲੱਗੇ ਕਿੰਨੇ ਫੜੀ ਏ। ਸ਼ਿਕਾਰ ਕੀ ਹੋ ਰਿਹਾ ਹੈ। ਖੋਕਲੀਆਂ ਨਾ ਮਾਰਿਆ ਕਰੋ ਯਾਰ। 1 ਮਿੰਟ ਨੂੰ ਚੁੱਕੀ ਜਾਣਾ ਮਾਰਦੀ ਛੰਡੇ ਭੈਣ ਤੇ ਮੂੰਹ ਤੇ ਤੂੰ। ਆ ਜਿਹੜਾ ਦੂਸਰਾ ਭਾਈ ਹੁੰਦੇ। ਚੱਲ ਬਈ ਮੱਖਣਾ ਹੋਰ ਹਾਂ ਤੂੰ ਇਹ ਫੜਾ ਦੇ ਤੇ ਜਾ ਬਹੁਤ ਛੋਟੇ ਛੋਟੇ ਤੂੰ ਸਿੱਟ ਦੇ, ਤੈਨੂੰ ਜਿਹੜੇ ਕੰਮ ਰੱਖ। ਇਹ ਦੇ ਦੇ ਛਾਪਰ ਭਾਈ ਨੂੰ। ਇਹ ਕਿਹਾ ਤੈਨੂੰ ਵੱਡੇ ਵੀ ਦਿੰਦੇ ਲਾਣੇ। देखो रंग साहब जरा देखो रंग जरा नजर मारो तो माशाल्लाह जरूर कहना। ਲਾਓ ਕਰੋ ਜੀ। हाँ जी।